bismillah rahman rahim allahumma kulli waliy kal hujjat ibn al hasan alayhi salam salawatuka alayhi wa ala abaihi fi hadhihi satim wa fi kulli sa'at waliyan wa hafizan wa qaidan wa nasra wa dalilan wa ina hatta tuskinahu wa razaqtahu wa tumatti'ahu fiha tawila Ya Rabbal Husayn be Hakil Husayn Ishfe Sadral Husayn be Zahur al Hujjat al Qaim Malik Allah Zikr Pak Nu Kabul Farma Rahman Allah Hazarin Majlis de Bamae Me Hakir de Gunah Ma Farma Chodana Khalik Allah Sadat Uzam de Safiada Vichai Kabul Farma Sadat Uzam de Vehde Abad Farma خان وعدے دے جتنے مرحومین ٹر گئے مالک درجات بلند فرما اس نازک دور وچ مالک اللہ ہر شریف دی عزت محفوظ فرما ذکر دے واسطے اس سال قبر حسین دی زیارت نصیب فرما پہلی اور آخری دعا جتنے دل لئی تڑپ ہے اتنی اونچی آمین مالک اللہ امام زمان دے ظہور تاجیل فرما ایسی صلوات پڑھو دعاواں قبول ہوون اللہ بارویں عقدی آمد و سلامتی دی خاطر بلند صلوات پڑھو گرمی ڈھیرے ذکر پاک جاری و ساری شام تک راسی بشریت دا تقاضا ہے بندہ تھک پوندے جڑے بندے باہر گئے سائی کٹ کے پھر آوے سن تواڈے چوں بھی کسے وجنے تے پانی شانی پیو جنہ بانا ہے کوشش کرے ماحول تو بے نیاز ہو کے اچھی سلوات پڑھو نعرہ تکبیر ماشاءاللہ خالق کی حقیقی دا نام بہت ہی بلند ہے باواز بلند جاؤ نعرہ تکبیر نعرہ رسالات نعرہ حیدری جدے دل چلی وسدے دوئیں ہاتھ بلند کرو حیدری حسینیت یزیدیت آقازادی دے دشمن دلانات شمار بارویں عقدی آمد و سلامتی دی خاطر اچھی صلوات پڑھ صلی اللہ علیہ اعوذ باللہ من الشیطان الرجیم بسم اللہ الرحمن الرحیم الحمد للہ الذی نور قلوبنا صلوات و سلام علی من کان نبی و دم بین الماء و دیل صلوات صلوات و سلام و ابن عمی علی ابن ابی طالب امیر اللہ مملی اللہ صلوات بی بی آدھ نراز نتھی اٹھی بھیڑ کومے ناراض نہ تھی اٹھی بہن کو مل رومن والے لوگو دا محرم بھرا کٹھا ایس یاراں دے سوا پار تک انج بیٹھی رہی جویں لگدا کچھ نہ
میں سارے پر سے شامل کرم مری سائن جدم بھرا کو لائی ماحول تو میں پہلے آکے بیلے آدھو کہ مسائے بے دلیل عبادت جڑے چپ کر گئے ہو جدہاں پھرا کو لائی آئی ہاتھ رجھے ہو امیر بندہ جدی آئے نہیں نکلی اللہ نہ کریں میرے وطن آلے ہو بھائی جان کہیں بہین دا پھرا مرون جے جدہاں دے پھرا دی میت گھر آسی جڑیاں ساریاں ماں بہنا میت گلا کرینیاں نو کوین سڑیا ویل جدا مری سین بھرا کو لائی بی بیاد حسین میں تینو کی میں رو شبیرہ دل تو آگ میڈا نواب ویرون بی بیاد اکھا کھال میڈو دیکھ نواب آدیاں بہنا ہیں یا حسین میں تو سمجھے تھک پہ ہوسو میں لکھ دفاع کا بی بی آدھی اکا کال میں دو دیکھ نوابانیاں بہنا سبحان اللہ یو بندے جڑا مسلط یاد کر کے میں رونا رونا لے لوگو شبیر دی آواز آن دی آلیا تو میرے مشن دی آدھی بھائی والے تیرے بعد میرا مشن ادھور آئے میں جو پرسوں دا مارا میری لاش تے نانا محمد آئے اما بطول آئیے حسن بھر آئے تین دیر بول آئیے بی بی آدھی اللہ راز نہ تھی اٹھی بھینوں کو میں تہیں جیت جیت آو چلا زہرہ دا جے مرضی نال میں آمنا ہوندہ کالے آنی پیو چلاو شیعہ نووی جدے آئین نکلے چلنا اگلی گالاو کیے آنی امنی بیتی آدھے تیدے قاتلہ تو ہون پوچھ کے تے نہیں ملے آو اگاو تو زیادہ تینوں کفان پویندی پاراو دیکھتا سہیں کے بچ گئے یون اچھا میں لاکھ دفعہ کہاں تک کربلا بن گئی ہے بھائی سونا بیٹھے رہوں دیو اچھا سارے ہاں دی مرضی ہے جنوان جوانی نصیب ہوئی سارے ہاں دی مرضی میں باندوات پڑھ دینا بی بی آدھی اللہ راز لتھی اٹھی بھینوں میں تہیں جیت جیت آو چلا زہرہ دا جے مرضی نال میں آونا ہوں دا کالے آن دی پیاؤ سورہ دا گلے آروان دیے بی بی آدھی اللہ تیدے قاتلہ تو ہون پوچھ کے تیلے ملے آو گاو تلے آدھا بی بی آدھے تیلوں کو فال پوینی پردے گدا سہیں کے بات گئی اگر اجازت دے وہ مجلس کربلا بن گئی بھائی سکندر جی گریہ بلند ہو گیا میں ایک باندھو ہور کر دے ماں جھولی چاہ کے دعا منگدا مد اللہ گئے بین دا بھرا قتل نہ ہوئے جنہا ہائے نہیں کیتی بندہ میرے اللہ نہ کرے رام دیانے لے گئے بین دا بھرا قتل ہوئے اللہ نہ کرے بین دا بھرا قتل ہوئے وصل ہوئے چند شرفاں چیتیاں ڈاڑیاں لے جڑے نمازی ہو سن اتاں سن جتا مرا نالے دی بین ہو سی رونیاں کینا لندے سر تے ہاتھ رکھ سن روکے اکسے نقصان تے ڈاؤے مجبوری آئی ایسا سلا کی دیئے پوچھنا کوئی تے دے بے شرط ہے بین اکسے میں اجڑی دی ہکا شرط ہے جے تک میں جین دیاں میرے بھرا دا قاتل میں دے سامن
ਆਂਬੇਣਾ ਦੀ ਮੇਰੇ ਬਿਰਾ ਦਾ ਕਾਤਲ ਮੇਰੇ ਸਾਹਮਣੇ ਲਾਵੇ ਰੋਂਦੇ ਤਾਂ ਵਧਿਆ ਕਰਬਲਾ ਤੋਂ ਲੈ ਕੇ ਸ਼ਾਮ ਤੱਕ ਅਮੀਰ ਬੰਦਾ ਜਿਹਦੇ ਹਾਏ ਨੇ ਨਿਕਲੀ ਬਜ਼ੁਰਗ ਜ਼ਾਕਿਰ ਪੜਦਿਆਂ ਲੈ ਦਸਤੂਰ ਜੋ ਤੂਫਾਨ ਤੋਂ ਪਹਿਲੇ ਤੇ ਲਈ ਉੱਠਦੀ ਲਾਸ਼ ਤੂੰ ਭੈਣੇ ਇਹ ਵੀ ਨਹੀਂ ਸੁਣਿਆ ਪੁੱਛੇ ਕਾਤਿਲ ਤੂੰ ਮੈਂ ਵੀਰ ਦਾ ਕਰ ਲੈ ਰੋਂਦੇ ਤਾਂ ਵਧਿਆ ਉਠਿਲ ਸ਼ੁਭਰਾ ਤੂੰ ਛਿਣਕਾਂ ਜਲ ਤੇ ਮੈਂ ਦੀ ਮਾਲ ਮਸਾ ਰੱਬ ਸਣੇ ਆਖ ਕੇ ਟੁਰ ਗਈ ਸ਼ਾਮ ਦੇ ਪਾਸੇ ਮੇਰੀ ਕਿਸਮਤ ਵੀ ਬੋਂ ਜੀ ਬੋ ਬਹੁਤ ਸੋਹਣੀ ਮੁਕਾਨ ਨੇ ਜਿਹਨੇ ਮੇਰੇ ਆਉਣ ਦਾ ਮਕਸਦ ਪੂਰਾ ਹੋ ਗਿਆ ਹਿੱਸਾ ਮਿਲ ਗਿਆ ਇਤਨੇ ਬੜੇ ਗਿਰੀਏ ਦੇ ਬਾਅਦ ਔਰ ਫਿਰ ਇਤਨੀ ਸ਼ਦੀਦ ਗਰਮੀ 'ਚ ਤੁਹਾਡਾ ਬਹਿਰਾਣੇ ਕਾਫੀ ਹੈ ਇਸ ਰੋਵਣ ਦਾ ਪਤਾ ਲੱਗ ਸੀ ਜਿੱਦਾਂ ਪਹਿਲੀ ਰਾਤ ਕਬਰ 'ਚ ਵੈਸੋ ਮਲੈਕ ਸਖਤੀ ਕਰੇ ਸਨ ਬੇਕਫਨ ਦੀ ਆਵਾਜ਼ ਅਸੀਂ ਹੌਲੇ ਬੋਲੋ ਮੇਰੀ ਭੇਣ ਦੇ ਬੁਰਕੇ ਨਰੋਂਦਾ ਰਹੇ ਅੱਜ ਅਲੱਡੀ ਡਾ ਮੁਹਰਮ ਤੂੰ ਘੱਟ ਨਹੀਂ ਅੱਜ ਅਲੱਡੀ ਹਰ ਪੜ੍ਹਨ ਵਾਲੇ ਨੂੰ ਜਲਦੀ ਜਗ੍ਹਾ ਜਗ੍ਹਾ 'ਤੇ ਜੋ ਸਫ ਵਿੱਛੀ ਹੋਈ ਮਜ਼ਲੂਮੇ ਕਰਬਲਾ ਦੀ ਆਖਰੀ ਸ਼ਹਾਦਤ ਆਖਰੀ ਜ਼ਾਕਿਰ ਪੜਸੀ ਜਨਾਜ਼ਾ ਉਸ ਦਾਵਣਾ ਹੈ ਜਿਹਨੂੰ ਕੂਫਾ ਦੀਆਂ ਔਰਤਾਂ ਹੀ ਮਾਰਿਆ ਮੈਂ ਸਦਕਿਓ ਵੰਨਾ ਮੈਂ ਵੀ ਮਸਾਇਬ ਹੀ ਪੜ੍ਹਨਾ ਹੈ ਮੁਸਲਸਲ ਰੋਣਾ ਫਕਤ ਮੌਲਾ ਸੱਜਾਦ ਦਾ ਕੰਮ ਹੈ ਔਰ ਤੁਸੀਂ ਸਭ ਪਾਣੀ ਰੋਂਦੇ ਹੈ ਨਾ ਮੌਲਾ ਸੱਜਾਦ 40 ਸਾਲ ਰਾਤ ਰੋਂਦਾ ਹੈ ਹਾਏ ਮੈਂ ਸਦਕਿਓ ਵੰਨਾ ਕਰਬਲਾ 'ਚ ਮਰੀਜ਼ਾਂ ਵਾਲੇ ਹੀ ਮਰਦੈਨ ਮਾਰਨ ਵਾਲੇ ਹੀ ਮਰਦੈਨ ਕੂਫਾ ਦੇ ਅੰਦਰ ਮੁਸਲਿਮ ਉਹ ਗਰੀਬ ਹੈ ਜਿਹਨੂੰ ਕੂਫਾ ਦੀਆਂ ਔਰਤਾਂ ਮਾਰੇ ਮੈਂ ਸਦਕਿਓ ਵੰਨਾ ਜਿਹੜਾ ਮੋਮਨ ਹੁੰਦਾ ਹੈ ਆਜ਼ਾਦਾਰ ਹੁੰਦਾ ਹੈ ਉਹ ਰੋਵਣ ਦੇ ਬਹਾਨੇ ਗੁਲੈਂਦੇ ਬਹਾਨਿਆਂ ਨਾਲ ਰੋਸੀ ਜਿਹੜੇ ਦਵਾਰ ਬੈਠੂ ਜਾਣਦੇ ਨੇ ਬੰਦਾ ਕਰਬਲਾ ਵੰਜ ਕੇ ਹਰਮੇ ਹੁਸੈਨ 'ਚ ਖੜ ਕੇ ਜਾਲੀ 'ਚ ਹੱਥ ਪਾ ਕੇ ਬਾਦਸ਼ਾਹ ਹੁਸੈਨ ਨਾਲ ਗੱਲਾਂ ਕਰਕੇ ਰੋਂਦੇ ਇਵੇਂ ਹੰਝ ਨਹੀਂ ਆਉਂਦੀ ਔਰ ਮੈਂ ਦੋਨਾਂ ਹੰਝ ਨਾ ਆਵੇ ਤਾਂ ਹਰਮੇ ਹੁਸੈਨ 'ਚ ਨਹੀਂ ਆਉਂਦੀ ਆ ਜਾਵੇ ਤਾਂ ਕੋਈ ਮੰਜ਼ਰ ਵੇਖ ਕੇ ਬੰਦਾ ਰੋਡ 'ਤੇ ਰੋ ਪਾਉਂਦਾ ਹੰਝ ਬਹੁ ਔਖੀ ਆਉਂਦੀ ਮੁਲਤਾਨ ਦੇ ਅੰਦਰ ਇੱਕ ਸੈਯਦ ਆਈ ਤੁਸੀਂ ਕਈ ਵਾਰ ਲਫ਼ ਸੁਣੇ ਜਿਹੜਾ ਧਾੜ ਉਹ ਪੀਰ ਤੋਂ ਮਸ਼ਹੂਰ ਹੈ ਅੱਜ ਵੀ ਉਹ ਦਰਬਾਰ ਹੈ ਬਾਵੇ ਉਹ ਬਹੁ ਰੋਂਦੇ ਹਨ ਪਰਦਾਦਾਰਾਂ ਨੂੰ ਦੇਖ ਕੇ ਨਾ ਰੋਂਦੇ ਹਨ ਜੇਠੇ ਠੰਡੀ ਹਵਾ ਗੁੱਲਿਆ ਰੋਂਦੇ ਹਨ ਕਿ ਮਾਂ ਦੀ ਝੋਲੀ 'ਚ ਨਿੱਕਾ ਪੁੱਤਰ ਵੇਖੇ ਨਾ ਵੱਤ ਰੋਂਦੇ ਹਨ ਜੇ ਮੈਂ ਲਫ਼ ਸਮਝਾ ਲਿਆ ਤਾਂ ਤੁਸੀਂ ਘਰਾਂ ਤੱਕ ਰੋਸੋ ਇੱਕ ਦਿਨ ਡੀਂ ਪਿਆਲਾ ਆਉਂਦਾ ਹਾਈ ਬਾਵਰੀ ਬਾਜ਼ਾਰ 'ਚੋਂ ਗੁਜ਼ਰਦੇ ਪਏ ਨਿੱਕੀਆਂ ਨਿੱਕੀਆਂ ਬੱਚੀਆਂ ਬਾਜ਼ਾਰ 'ਚ ਖੜੀਆਂ ਕਹਿ ਬੱਚੀ ਹੱਕਲ ਦਿੱਤੀ ਜ਼ੈਨਬ ਜਲਦੀ ਆ ਸ਼ਾਮ ਹੋ ਗਈ ਥੋੜ੍ਹੇ ਬੰਦਿਆਂ ਦੀ ਹਾਏ ਨਿਕਲੀ ਜ਼ੈਨਬ ਜਲਦੀ ਆ ਸ਼ਾਮ ਹੋ ਗਈ ਸ਼ਾਰਾਂ ਦਾ ਮੱਥਾ ਦੀਵਾਰ ਨਾਲ ਲੱਗਾ ਜ਼ਖਮੀ ਹੋ ਗਏ ਫਿਰ ਉੱਥਾਂ ਜਿੱਥਾਂ ਬੱਚੀਆਂ ਖੜੀਆਂ ਨੇ ਭਾਵੇਂ ਸੈਯਦ ਆ ਇਹਨਾਂ ਬੱਚਿਆਂ ਤੋਂ ਹੱਥ ਜੋੜ ਕੇ ਆਦਾ ਮੈਂ ਸੈਯਦ ਹਾਂ ਤੁਹਾਡੀ ਮਿੰਨਤ ਕਰੇ ਨਾ ਤੁਹਾਡੇ 'ਚੋਂ ਜ਼ੈਨਬ ਕਿਹੜੀ ਹੈ ਇੱਕ ਬੱਚੀ ਅੱਗਾਂ ਵੱਧ ਕੇ ਆਦੀ ਬਾਬਾ ਜੀ ਮੇਰਾ ਨਾਂ ਜ਼ੈਨਬ ਹੈ ਸਰ ਤੇ ਬਹੁਤ ਸਦੇ ਕੇ ਆਦਨ ਤੇਰੀ ਮਿੰਨਤ ਕਰੇ ਨਾ ਅੱਜ ਦੇ ਬਾਅਦ ਯਾ ਬਾਜ਼ਾਰ ਨਾ ਆਵੇ ਯਾ ਇਹ ਨਾ ਵਟਾਵੇ ਸਨ ਇੱਕ ਜ਼ੈਨਬ ਦਾ ਬਾਜ਼ਾਰ 'ਚ ਵੰਜਣਾ ਨਹੀਂ ਮਿਲਦਾ ਸੁਬਹਾਨ ਅੱਲਾ ਸਨ ਇੱਕ ਜ਼ੈਨਬ ਦਾ ਬਾਜ਼ਾਰ ਵੰਜਣਾ ਨਹੀਂ ਭੁੱਲਦਾ ਨਾ ਹੋਵੇ ਆ ਸ਼ਾਮ ਨਾ ਰੁੱਲੇ ਨਾ ਜ਼ਹਰਾ ਜਾਈਆਂ ਰਾਮ ਦੇਣੇ ਵਾਲਿਓ ਹੁਕਮ ਆਈ ਸੈਯਦਾਦੇ ਦਾ ਜ਼ੈਨ ਹੋ ਰਹੀ ਉਹਨਾਂ ਬਾਰ ਬਾਰ ਹੁਕਮ ਇਸੇ 70 ਦੇ ਦਿੱਤਾ ਤਾਂ ਮੈਂ ਸ਼ੁਰੂ ਕਰ ਦਿੱਤੀ
ਹੱਕ ਬਣਦਾ ਹੀ ਸ਼ਹਾਦਤ ਹੁਸੈਨ ਤੋਂ ਬਾਅਦ ਅਲੀ ਦੀਆਂ ਧੀਆਂ ਨੂੰ ਬਾਅਮਨ ਵਤਨ 'ਤੇ ਪਹੁੰਚਾ ਦਿੰਦੇ, ਜੰਗ ਮਰਦਾਂ ਨਾਲ ਹੁੰਦੀ। ਲੇਕਿਨ ਯਾਰਾਂ ਮੁਹਰਮ ਨੂੰ ਇਹਨਾਂ ਕਮੀਨਿਆਂ ਦਰਦਾਂ ਦੇ ਕੁਰਾਨ ਦੇ ਹੱਥਾਂ 'ਤੇ ਗੱਠੜੀ ਰੱਖੀ। ਮੈਂ ਅਦਬ ਨਾਲ ਗੁਜ਼ਰਨਾ, ਉਹ ਗੰਢ ਚਾ ਕੇ ਮੌਲਾ ਸੱਜਾਦ ਸੜੇ ਉਹ ਖੇਮੇ 'ਚ ਆਏ ਅਤੇ ਬੀਬੀ ਪੁੱਛੇ, ਸੱਜਾਦ ਇਸ 'ਚ ਕਿਆ ਹੈ? ਰਾਤ ਵਧੀ ਇਸ ਮਾਂ ਦੇ ਪਾਸੇ ਦੇ ਕੇ ਕਹਿੰਦੇ, ਨੰਮਾ ਇਹ ਅਜਰੇ ਰਿਸਾਲਤ ਹੈ, ਇਹ ਜਿਹੜਾ ਮੁਸਲਮਾਨਾਂ ਨੂੰ ਦੀਨ ਸਿਖਾਏ ਇਹ ਉਸ ਦੀ ਕੀਮਤ ਹੈ। ਹੁਣ ਮਾਤਮੇ ਨਾਲ ਮੇਰੀ ਗੱਲ ਹੈ, ਗੱਲ ਅਗਲੀ ਔਖੀ ਆ ਗਈ। ਮੇਰੀ ਸਹਿਣ ਉਹ ਗੰਢੜੀ ਖੋਲੀ, ਮਿੰਬਰ 'ਤੇ ਪਏ ਕਾਲੇ ਕੱਪੜੇ ਦੀ ਕਸਮ ਹੈ, ਆਉਣ ਦੀ ਅੰਬੜੀ ਦੀ ਜ਼ਿੰਦਗੀ 'ਚ ਪਹਿਲੀ ਵਾਰੀ ਨਿਗਾਹ ਕੜੀਆਂ 'ਤੇ ਪਈ ਹੈ। ਉਹ ਨਹੀਂ ਆਇਆ ਜਿਹਦੀ ਹਾਇਲ ਹੀ ਨਿਕਲੀ। ਮੇਰੀ ਸਹਿਣ ਤੜਪ ਗਿਆ ਦੀ ਫੇੜੀ, ਕਹਿਨੂੰ ਪਵਾਵਾਂ? ਅਸਗਰ ਦੀ ਮਾਂ ਨੂੰ ਪਵਾਵਾਂ ਜਿਹੜਾ ਬੋਲੀ ਨਹੀਂ ਬੋਲ ਸਕਦਾ? ਕਾਸਿਮ ਦੀ ਮਾਂ ਨੂੰ ਕੜੀਆਂ ਪਵਾਵਾਂ ਜਿਹਦੇ ਸਿਹਰੇ ਰੁੱਲ ਗਏ? ਅਕਬਰ ਦੀ ਮਾਂ ਨੂੰ ਪਵਾਵਾਂ ਜਿਹਦੇ ਪੁੱਤਰ ਦੇ ਸੀਨੇ 'ਚ ਬਰਛੀ ਲੱਗੀ? ਪੂਰੇ ਜ਼ਿੰਮੇਦਾਰੀ ਨਾਲ ਮੈਂ ਲਫ਼ਜ਼ ਆਖਣਾ ਚਾਹੁੰਦਾ, ਮੇਰੀਆਂ ਸੈਣੀ ਨੂੰ ਕੜੀਆਂ ਇਹਨਾਂ ਜ਼ਾਲਮਾਂ ਨਹੀਂ ਪਵਾਈਆਂ। ਅਦਬ ਸੁਣਿਆ ਕਰੋ, ਸ਼ਾਮੇ ਗਰੀਬਾਂ ਕਿਸੇ ਇੰਜ ਅੱਖ ਚਾਹੀਏ ਤੂੰ ਅੰਧਾ ਹੋਏ, ਕਿਸੇ ਇੰਜ ਹੱਥ ਚਾਹੇ ਤੂੰ ਦਾ ਹੱਥ ਮਫਲੂਜ ਹੋਏ। ਇੱਥੋਂ ਵੱਧ ਪਿਓ ਦੇ ਲਹਿਜੇ 'ਚ ਬੋਲੀ, ਬੀਬੀ ਅਦੀ ਲੁੱਟੋ ਸਾਡਾ ਰਿਹਾ ਕੋਈ ਨਹੀਂ, ਮਾਰੋ ਸਾਡੇ ਛੁਡਾਉਣ ਵਾਲਾ ਕੋਈ ਨਹੀਂ। ਬੀਬੀ ਅਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਜੋ ਕੋ ਮੈਡੋ ਦੇਖੇ, ਮੈਂ ਅਲੀ ਦੀ ਨਹੀਂ ਹਾਂ, ਮੈਂ ਉਹ ਹਾਂ ਜਿਸ ਦਾ ਸੂਰਜ ਹਯਾ ਕੀਤਾ ਹੀ। ਤਰਤੀਬ ਗੌਰ ਨਾਲ ਸੁਣਦੀ ਅਤੇ ਆਖ ਹੰਝ ਲੁੜਦੀ ਰਾਸੀ, ਮੇਰੀਆਂ ਸੈਣੀ ਨੂੰ ਕੜੀਆਂ ਜ਼ਾਲਮਾਂ ਨਹੀਂ ਪਵਾਈਆਂ, ਸਾਰੀਆਂ ਸੈਣੀ ਨੂੰ ਕੜੀਆਂ ਆਲੀਆ ਸੈਣ ਪਵਾਈਆਂ। ਮੈਂ ਸੌਖਾ ਪੜਿਆ, ਤੁਸੀਂ ਸੌਖਾ ਸੁਣਿਆ, ਤੁਹਾਡੇ ਕੋਲ ਪੁੱਛਦਾ ਜਦਾ ਆਲੀਆ ਕੜੀਆਂ ਪਵਾਈਆਂ ਉਹ ਸਨ ਕਿਹੜਾ ਮੰਜ਼ਰ? ਉਸ ਸਾਰੀਆਂ ਸੈਣੀ ਨੂੰ ਫਿਰ ਸੁਣੋ, ਕੜੀਆਂ ਆਲੀਆ ਸੈਣ ਪਵਾਈਆਂ, ਆਲੀਆ ਨੂੰ ਕੜੀਆਂ ਮਲਕੇ ਜ਼ੰਜਬਾਰ ਪਵਾਈਆਂ, ਮਲਕੇ ਜ਼ੰਜਬਾਰ ਨੂੰ ਕੜੀਆਂ ਮੌਲਾ ਸੱਜਾਦ ਪਵਾਈਆਂ। ਤੁਸੀਂ ਥੱਕੇ ਬੈਠੇ ਹੋ ਤੇ ਲਫ਼ਜ਼ ਔਖਾ ਆਖਣਾ ਚਾਹੁੰਦਾ, ਮੌਲਾ ਸੱਜਾਦ ਨੂੰ ਯਤੀਮੀ ਦੀ ਪੱਗ ਮੁਸਲਮਾਨਾਂ ਬਣਾਈਏ। ਇਹ ਹੁਣ ਰੁੰਨੇ ਜਿਵੇਂ ਤੁਹਾਡੇ 'ਤੇ ਸਹਿਣ ਦੀ ਅਤਾ ਹੈ, ਤੁਹਾਡੀ ਲੁੜਦੀ ਆਖਦੀ ਹੰਝ ਦੀ ਕਸਮ ਹੈ, ਮੈਂ 70 ਇੰਚ ਬੜਾ ਪੱਗ ਇਤਨੀ ਵਜ਼ਨੀ ਆਈ ਜੋ ਕਮਰ ਝੁਕ ਗਈ ਆਈ। ਯਾ ਹੁਸੈਨ ਯਾ ਹੁਸੈਨ, ਮੈਂ ਮੁਤਮਿਨ ਖੜਾ ਬਈ, ਇਤਨੇ ਬੜੇ ਗਿਰੀਏ ਦੇ ਬਾਅਦ ਮੈਂ ਪਹਿਲੇ ਕਿ ਬਹਿਰਾਣੇ ਕਾਫੀ। ਅੱਛਾ ਜਿਹੜੇ ਨਮਾਜ਼ੀ ਬੈਠੋ ਸਰ ਚਵਾਏ, ਜਦੋਂ ਆਖਰੀ ਸੈਣ ਕੜੀ ਪਾ ਖੜੀ ਫਿਰ ਇੱਕ ਕਤਾਰ ਬਣ ਗਈ। ਜਦੋਂ ਅਸਾਂ ਨਮਾਜ਼ ਪੜ੍ਹਦੇ ਹਾਂ ਤਾਂ ਅਸਾਂ ਦੇ ਅੱਲਾਹ ਅਕਬਰ, ਅੱਲਾਹ ਕਰੇ ਮੈਂ ਇਸ਼ਾਰਾ ਸਮਝਾ ਲਵਾਂ, ਨਮਾਜ਼ੀ ਦੇ ਹੱਥ ਤੱਲੇ ਆਉਂਦੇ ਨੇ। ਜਦੋਂ ਆਖਰੀ ਸੈਣ ਕੜੀ ਪਾ ਖੜੀ ਨਾ, ਆਵਾਜ਼ ਬੁਲੰਦ ਹੋਈ ਅੱਲਾਹ ਅਕਬਰ, ਮਿੰਬਰ ਹੁਸੈਨ ਦੀ ਕਸਮ ਹੈ ਵਤ ਪੂਰਾ ਸਾਲ ਹੱਥ ਇੱਥੇ ਹੀ ਰਹਿ। ਸੁਬਹਾਨ ਅੱਲਾ, ਥੋੜ੍ਹੇ ਬੰਦਿਆਂ ਨੇ ਇਸ਼ਾਰੇ ਦੀ ਸਮਝ ਆਈਏ, ਪੂਰਾ ਸਾਲ ਹੱਥ ਬਿਨ ਪਲਾਣੇ ਉੱਠਾਂ 'ਤੇ ਹਰ ਸ਼ਹਿਰ 'ਚ ਗੁਜ਼ਾਰਿਆ ਨੇ। ਅਲੀ ਦੀਆਂ ਧੀਆਂ ਨੂੰ ਸਦਕੇ ਦੀਆਂ ਖਜੂਰਾਂ ਸੱਟਦੇ ਐਨ, ਬੀਬੀ ਅਦੀ ਨਹੀਂ ਸਦਕਾ ਸਾਡੇ 'ਤੇ ਹਰਾਮ ਹੈ, ਬਸ ਮੈਂ ਇੰਤਜ਼ਾਰ ਮੁਕਾਵਾਂ। ਆ ਖੜੀ ਸ਼ਾਮ ਦੇ ਬਾਹਰੂ ਜੇ 70 ਦਾ ਹੁਕਮ ਹੈ, ਦਰਜਾਤ ਬੁਲੰਦ ਹੋਵੇ ਸੁਲਤਾਨ ਜ਼ਾਕਰੀਨ ਬਾਬਾ ਸਾਹਿਬ ਹੁਸੈਨ ਸ਼ਾਹ ਬੇਲਾਲੇ, ਉਹ ਪੜਦੇ ਹੁੰਦੇ ਹਨ ਜਿੱਥਾਂ ਭੇਣ ਨੂੰ ਕੁੱਸਣਾ ਚਾਹੀਦਾ ਈ ਉੱਥਾਂ ਬਿਰਾ ਕੁੱਸ ਗਏ, ਜਿੱਥੇ ਬਿਰਾ ਨੂੰ ਆਉਣਾ ਚਾਹੀਦਾ ਈ ਬਿਨ ਬੁਰਕੇ ਦੇ ਆ ਪਾ ਗਈ। ਯਾ ਹੁਸੈਨ ਯਾ ਹੁਸੈਨ, ਤ੍ਰੈ ਦਿਹਾੜੇ ਸ਼ਾਮ ਦੇ ਬਾਹਰੋਂ ਮੇਰੀਆਂ ਸੈਣੀ ਖੜੀਆਂ ਰਹੀਆਂ, 15 ਅਜ਼ਾਨਾਂ ਸੁਣੀਆਂ, 3 ਡੀ ਸੂਰਜ ਲਾਂਦੇ ਜਿੱਥੇ ਚੜ੍ਹਦੇ ਜਿੱਥੇ ਕਿ ਮੁਸੱਲੇ 'ਤੇ ਬਹਿ ਕੇ ਸੋਚੇ ਆ ਜੋ ਗਈਆਂ ਦਰਬਾਰ ਲੈ ਵੈਂਦੇ ਜਾਂ ਕੈਦ ਖਾਨੇ 'ਚ, ਸ਼ਾਮ ਦੇ ਬਾਹਰੋਂ ਕਿਉਂ ਖੜੀਆਂ ਰਹੀਆਂ? ਮੁਸਲਮਾਨ ਬਾਜ਼ਾਰ ਸਜੈਂਦੇ ਰਹੇ,
ਤੁਹਾਡੇ ਸੀਨੇ 'ਚ ਪੱਥਰ ਨਹੀਂ। ਜਦੋਂ ਨਾ ਬਾਜ਼ਾਰ ਸਜਾਇਆ ਨਾ ਭਲੋ ਵੇ ਸਾਈਆਂ ਦਾ, ਉਹਨਾਂ ਪੁੱਛਿਆ ਜੀ ਬਾਜ਼ਾਰ ਕਿਉਂ ਵਧੇ ਸਜਾਉਂਦੇ ਹੋ? ਉਹਨਾਂ ਆਖਿਆ ਸਾਡੇ ਨਬੀ ਦੀਆਂ ਧੀਆਂ ਗੁਜ਼ਰਨ। ਉਹਨਾਂ ਜਿਹੜਾ ਜਵਾਬ ਦਿੱਤਾ ਈਸਾਈਆਂ ਆਖਿਆ, ਤੁਸੀਂ ਆਪਣੀਆਂ ਗਲੀਆਂ 'ਚ ਫਿਰਾ ਸਕਦੇ ਹੋ, ਜੋ ਤੁਹਾਡੀ ਹਕੂਮਤ ਹੈ ਸਾਡੀ ਗਲੀ 'ਚ ਮੁਬਾਲੇ ਵਾਲੀ ਜ਼ਹਰਾ ਦੇ ਕਦਮ ਆਏ, ਅਸਾਂ ਮਰ ਸਕਦੇ ਹਾਂ, ਤੁਰਾਂ ਨਾ ਦੇ ਸਕੋ। ਕੁਰਲਾਵੋ ਜਿਹੜੇ ਹੁਸੈਨ ਦੇ ਮਾਤਮੀ ਬੈਠੇ ਹੋ, ਸੁਭਾਨ ਅੱਲਾਹ। ਤ੍ਰੈ ਦਿਨਾਂ ਦੇ ਬਾਅਦ ਰੁੱਕਾ ਆਇਆ ਜਿਸ 'ਤੇ ਲਿਖੋ ਆਈ ਸਾਡੇ ਬਾਜ਼ਾਰ ਸੱਜ ਗਏ, ਤੁਰਦੀ ਆਵੇ ਅਲੀ ਦੀ ਧੀ। ਗੱਲਾਂ ਔਖੀਆਂ ਇੱਥੋਂ ਵੱਤ ਮੇਰੀ ਸੈਣ ਬੋਲਣ, ਬੀਬੀ ਪਿਆਦੇ ਨੇ ਮੇਰੀਆਂ ਚਾਰ ਗੱਲਾਂ ਮੰਨੋ। ਹਾਏ ਗਰੀਬੀ ਮੇਰੀ ਸੈਣ ਪਿਆਦੇ ਨੇ ਪਹਿਲੀ ਗੱਲ ਆਉਂਦੀ ਅੰਮੜੀ ਕੀਤੀ, ਬੀਬੀ ਅੱਧੀ ਸਨ ਬਾਜ਼ਾਰ ਨਾ ਲੈ ਵੰਜੋ, ਮੁਸਲਮਾਨ ਆ ਦਿਨ ਵੰਜਣਾ ਪੋਸੀ, ਸੁਣਦੇ ਆ ਸੋ ਤੋ ਰੋਂਦੇ ਆ ਸੋ। ਅਗਲੀ ਗੱਲ ਬੀਬੀ ਆਦੀ ਫਿਰ ਰਸ਼ ਘਟਾਓ, ਦਿਨ ਨਹੀਂ ਘਟ ਸਕਦਾ ਬੀਬੀ ਆ ਦਿਨ ਵੱਤ ਬੱਤੀਆਂ ਬੁਝਾਓ। ਇਸ ਤੋਂ ਵੱਡਾ ਮੈਂ ਕਿਹੜਾ ਮਸਾ ਬੜਾ ਤੇ ਸ਼ੀਆ ਰੋਵੇਲ, ਇਹ ਦਿਨ ਬੱਤੀਆਂ ਨਹੀਂ ਬੁਝ ਸਕਦੀਆਂ, ਆਉਣ ਦੀ ਅੰਬੜੀ ਪਿਆ ਦਿਨ ਵੱਤ ਸਨ ਚਾਦਰਾਂ ਦੇ ਹੋ, ਇਹ ਦਿਨ ਨਹੀਂ ਮਿਲ ਸਕਦੀਆਂ ਬੀਬੀ ਆ ਦਿਨ ਵੱਤ ਸਾਡੇ ਹੱਥ ਆਜ਼ਾਦ ਕਰੋ। ਮੈਂ ਹੱਥਾਂ ਨਾਲ ਚਿਹਰੇ ਦਾ ਪਰਦਾ ਬਣਿਆ ਸਾਂ, ਇਹ ਦਿਨ ਨਹੀਂ ਹੋ ਸਕਦੇ। ਮੇਰੀ ਸੈਣ ਫਿਰ ਫਰਮਾਇਆ ਮੈਂ ਨਾ ਟੁਰਦੀ, ਜਦੋਂ ਬੀਬੀ ਆਖੇ ਨਾ ਟੁਰਦੀ, ਮਹਾਰੇ ਦੀ ਰਤ ਵਧੀ ਮਾਂ ਦੇ ਕੋਲ ਆ ਕੇ ਦਿਨ ਮੁੱਕੀ ਮੰਜ਼ਲ 'ਤੇ ਥੱਕ ਪਈ ਹੈ। ਬੀਬੀ ਅਦੀ ਟੁਰਾਂ 'ਤੇ ਗਏ ਹੋ ਸੀ, ਫਰਮਾਇਆ ਨਾਨੇ ਨਦੀਨ ਬਚ ਪਉ ਸੀ, ਰਾਤ ਭਰੀ ਦਾੜੀ 'ਤੇ ਬਹੁਤ ਸਦੇ ਕਿ ਅਦੀ ਤੂੰ ਨਾ ਰੋ ਮੈਂ ਟੁਰਦੀ ਹਾਂ। ਬੀਬੀ ਅਦੀ ਬਾਜ਼ਾਰ ਜਾਣੇ ਅਲੀ ਦੀ ਜਾਣੇ। ਸੁਬਹਾਨ ਅੱਲਾ ਸੁਬਹਾਨ ਅੱਲਾ ਸੁਬਹਾਨ ਅੱਲਾ, ਸੋਹਣੀ ਹਾਏ ਕੀਤੀ ਨੇ। ਅੱਛਾ ਮੈਂ ਹਾਂ ਉਮਤੀ, ਜਿਤਨੇ ਸੈਦ ਬੈਠੇ ਹੋ ਮੈਂ ਤੁਹਾਡੇ ਤੋਂ ਮਾਫ਼ੀ ਮੰਗ ਕੇ, ਮੈਂ ਆਲੀਆ ਦਾ ਬਾਜ਼ਾਰ ਟੁਰਨਾ ਕਿਵੇਂ ਪੜਾਂ? ਮੈਂ ਭੁੱਲਿਆ ਨਹੀਂ, ਮੈਂ ਕਿਹਾ ਮੈਂ ਅਲੀ ਦੀ ਧੀ ਦਾ ਬਾਜ਼ਾਰ ਟੁਰਨਾ ਕਿਵੇਂ ਪੜਾਂ? ਇੱਕ ਲਫ਼ਜ਼ ਆਦਾਂ, ਬਾਜ਼ਾਰ 'ਚ ਇਤਨੀ ਭੀੜ ਆਈ, ਅਗਲੇ ਰਾਹ ਨਾ ਦੇਂਦੇ ਪਿਛਲੇ ਧੱਕਾ ਦੇਂਦੇ ਆ। ਉਸ ਤੋਂ ਵੱਡਾ ਮਸਾਇਬ ਮੈਂ ਕਿਹੜਾ ਪੜ੍ਹਾਂ ਤੇ ਸ਼ੀਆ ਰੋਵੇਲ। ਮੁੱਕ ਗਿਆ ਬਾਜ਼ਾਰ, ਮੈਂ ਵਹਿਣ ਦੇ ਕਰੀਬ ਆ ਗਿਆ ਬਈ ਅਜ਼ਰ ਜੀ, ਮੁੱਕ ਗਿਆ ਬਾਜ਼ਾਰ, ਆ ਗਿਆ ਦਰਬਾਰ। ਐਡਾ ਸੌਖਾ ਮੁੱਕਾ ਨਹੀਂ ਜਿਤਨਾ ਜਲਦੀ ਮੈਂ ਪੜ੍ਹ ਗਿਆ। ਮੈਂ ਤਾਂ ਪਰਦੇ ਨਾਲ ਗੁਜ਼ਰ ਗਿਆ, ਮੇਰੀਆਂ ਸੈਣੀ ਦਰਬਾਰ 'ਚ ਆਈਆਂ ਖੜੀਆਂ, ਅੱਗੂ ਖੜੀ ਹੈ ਮਲਕ ਜ਼ੰਜਬਾਰ, ਉਹਦੀ ਕੰਢ 'ਤੇ ਮੱਥਾ ਹੈ ਅਲੀ ਦੀ ਆਲੀਏ ਧੀ ਦਾ, ਆਲੀਏ ਦੀ ਕੰਢ 'ਤੇ ਮੱਥਾ ਹੈ ਬੇ ਔਲਾਦ ਸੈਣ ਦਾ। ਇਹਦੇ ਵੱਖਰੇ ਪਿਓ ਅਤੇ ਪੁੱਤਰ ਕੈਦੀ ਹੈ, ਮੌਲਾ ਸਜਾਦ ਪਾਣੀ ਨਹੀਂ ਰੱਥ ਖੜਾ ਰੋਂਦਾ, ਦਰਬਾਰ 'ਚ ਢੇਰ ਸਾਰੀਆਂ ਕੁਰਸੀਆਂ ਲੱਗੀਆਂ ਹਨ, ਕੁੱਤੇ ਸ਼ਰਾਬ ਪੇ ਪੀਂਦੇ ਹਨ। ਸੰਭਲੇ ਭਾਈ ਜੇ ਮੈਂ ਸਾਹਿਬ ਸੁਣ ਨਹੀਂ ਤਾਂ ਮੈਂ ਖੂਨ ਦੇ ਦਰਿਆ 'ਚ ਪਹਿਲਾਂ ਇਸ ਕੁੱਤੇ ਦੇ ਹੱਥੇ ਫਰਿਸ਼ਤੇ। ਇੱਕ ਵਾਰੀ ਨਾ ਹੁਸੈਨ ਦਾ ਵਤ ਵਤ ਨਾ ਆਲੀਆ ਦਾ, ਗੈਰਤੁੱਲਾ ਕਹਿ ਮੌਲਾ ਸਜਾਦ ਨੂੰ ਆਕੇ ਗਏ ਅੱਲਾ ਦੀ ਗੈਰਤ, ਤਾਂ ਹੀ ਤਾਂ ਜਿਗਰ ਫਟ ਗਿਆ ਈ। ਚਲੋ ਜਿਹੜੇ ਸੁੰਨੀ ਬੰਦੇ ਮਜਲਿਸ 'ਚ ਆਏ ਬੈਠੇ ਹੋ, ਉਹਨਾਂ ਵਾਸਤੇ ਮੈਂ ਸਮਝਾ ਕੇ ਬੜੇ ਵੰਨਾ। ਹਜ਼ਰਤ ਯੂਸਫ ਜਦੋਂ ਮਿਸਰ ਦੇ ਬਾਦਸ਼ਾਹ ਬਣੇ, ਸੂਰਾ ਯੂਸਫ 'ਚ ਪਿੱਛਾ ਕਾਹਤ ਪੈ ਗਿਆ, ਬਿਰਾ ਗੱਲਾ ਲੈਣ ਗਏ ਗੰਦਮ, ਅਤੇ ਜਦੋਂ ਹਜ਼ਰਤ ਯੂਸਫ ਦੀ ਬਿਰਾ 'ਤੇ ਨਿਗਾਹ ਪਈ ਨਾ ਬਿਨੀ ਅਮੀਨ 'ਤੇ, ਸੱਗਾ ਬਿਰਾ ਇਸ 'ਤੇ ਕੋਈ ਵਕਤ ਯਾਦ ਆਇਆ, ਨੌਕਰਾਂ ਨੂੰ ਸਾਧ ਕਿਹਾ ਦੇ ਜਿਹੜਾ ਮੇਰਾ ਛੋਟਾ ਬਿਰਾ ਹੈ ਨਾ, ਇਸ ਦੀ ਬੋਰੀ 'ਚ ਤੁਸਾਂ ਪੈਮਾਨਾ ਟੋਪਾ ਰੱਖਣਾ, ਵਤ ਮੇਰੇ ਅੱਗੋਂ ਸ਼ਿਕਾਇਤ ਕਰਿਆ ਜੋ ਟੋਪਾ ਗੁੰਮ ਹੋ ਗਏ, ਮੈਂ ਅਕਸਰ ਤਲਾਸ਼ੀ ਲਵੋ, ਇਸ ਦੀ ਬੋਰੀ 'ਚੋਂ ਨਿਕਲ ਸੀ, ਇਸ ਬਹਾਨੇ ਨਾਲ ਇਹਨੇ ਮੈਂ ਆਪਣੇ ਕੋਲ ਰੱਖਣਾ, ਇਹਦੇ ਕੋਲੋਂ ਮੈਂ ਕੁਝ ਘਰ ਦੀਆਂ ਗੱਲਾਂ ਪੁੱਛਣੀਆਂ। ਐਸੇ ਹੀ ਹੋਇਆ, ਬਿਨੀ ਅਮੀਨ ਦੀ ਬੋਰੀ ਟੋਪਾ, ਬਿਨੀ ਅਮੀਨ ਰੋਵੇ ਹੀ ਰੋਵੇ, ਆਖੇ ਬਾਦਸ਼ਾਹ ਮੈਂ ਤੇਰਾ ਟੋਪਾ ਚੋਰੀ ਨਹੀਂ ਕੀਤਾ, ਮੈਂ ਤਾਂ ਵੱਖਰਾ ਖੜੇ, ਮੈਨੂੰ ਇਲਮ ਨਹੀਂ, ਮੈਨੂੰ ਪਤਾ ਹੀ ਨਹੀਂ, ਅਤੇ ਤੈਨੂੰ ਪਤਾ ਨਹੀਂ ਅੱਗੇ ਇੱਕ ਸਾਡਾ ਬਿਰਾ ਗੁੰਮ ਹੋ ਗਏ, ਅਤੇ ਮੇਰਾ ਬਾਬਾ ਰੋ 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 ਕੇ ਉਸਦੀ ਬਿਨਾਈ ਮੁੱਕ ਗਈ ਹੈ, ਅੱਜ ਮੈਂ ਘਰ ਵਾਪਸ ਨਾ ਗਿਆ, ਮੇਰਾ ਬਾਬਾ ਮਰ ਵੈਸੀ,
ਬਿਰਾ ਬਿਰਾ ਨੂੰ ਰੋਂਦਿਆਂ ਦੀ ਟੱਤ ਚੱਚ ਜੀ ਬਰਦਾਸ਼ਤ ਨਾ ਕਰ ਸਕਿਆ। ਦਿਨ ਚੁੱਪ ਕਰ ਮਿਸਰ ਦੇ ਬਾਹਰੋਂ ਮੈਂ ਤੇਰੇ ਬਿਰਾ ਰੋਕ ਲੈ ਲਾ, ਮੈਂ ਤੇਰੇ ਤੋਂ ਕੁਝ ਗੱਲਾਂ ਪੁੱਛਣੀਆਂ, ਉਹਨਾਂ ਦਾ ਜਵਾਬ ਦੇ, ਮੈਂ ਤੈਨੂੰ ਬਿਰਾਵਾਂ ਨਾਲ ਮਿਲਾਵਾਂ। ਜਿਹੜੇ ਮਸਾਹਿਬ ਦੇ ਪਿਆਸੇ ਲੋਕ ਬੈਠੇ ਉਹਨਾਂ ਨਾਲ ਮੇਰੀ ਗੱਲ ਹੈ। ਸਾਹਮਣੇ ਯੂਸਫ ਦੇ ਬਹਿ ਗਿਆ ਬਿਨਯਾਮੀਨ, ਹਜ਼ਰਤ ਯੂਸਫ ਬਿਰਾ ਤੇ ਪਹਿਲਾ ਸਵਾਲ ਕੀਤਾ, ਇਹ ਦੱਸ ਤੁਹਾਡੇ ਘਰ ਦਾ ਦਰਵਾਜ਼ਾ ਕਿਹੜੇ ਬਣੇ? ਇਹਨਾਂ ਕਿ ਜਿਹੜੇ ਬਣੇ ਸੂਰਜ ਤਲੂ ਹੁੰਦੇ। ਅਗਲਾ ਸਵਾਲ ਹੈ, ਤੁਹਾਡੇ ਘਰ ਵਿੱਚ ਕੋਈ ਦਰਖਤ ਵੀ ਹੈ? ਇਹ ਦਿਨ ਸਾਡੇ ਘਰ ਹੀ ਖਜੂਰ ਦਾ ਦਰਖਤ ਹੈ। ਸ਼ਾਲਾ ਸ਼ੀਆ ਨਾ ਹੋਵੇ, ਜਿੱਦੀ ਹਾਏ ਨਾ ਨਿਕਲੇ ਇਤਨੇ ਸਮਝਾਉਣ ਦੇ ਬਾਅਦ, ਜਿੱਦੀ ਹਾਂਜ ਨਹੀਂ ਲੁੜਨੀ, ਉੱਦਾਂ ਨਸੀਬ ਤੇ ਮੇਰਾ ਮੁਕੱਦਰ। ਅਗਲਾ ਸਵਾਲ ਹਜ਼ਰਤ ਯੂਸਫ ਕੀਤਾ, ਇਹ ਦੱਸ ਤੁਹਾਡੀ ਕੋਈ ਭੇਣ ਵੀ ਹੈ? ਭੇਣ ਦਾ ਨਾਮ ਆਇਆ ਬਿਨਯਾਮੀਨ ਦੇ ਚਿਹਰੇ ਤੇ ਜਲਾ ਲਾਇਆ, ਆਦਾ ਤੂੰ ਬਾਦਸ਼ਾਹ ਹੈ, ਤਲਵਾਰ ਤੇਰੇ ਕੋਲ ਹੈ, ਮੇਰਾ ਸਰ ਲਾ ਜਾਂ ਤਲਵਾਰ ਮਿੰਦੇ, ਮੈਂ ਤੇਰੇ ਤੋਂ ਪੁੱਛਾਂ, ਮੇਰੀਆਂ ਭੈਣਾਂ ਨੇ ਬੇਵਾਰੇ ਸਮਝੇ, ਮੈਂ ਕਰੋੜ ਬਿਨਯਾਮੀਨ ਕੁਰਬਾਨ ਕਰਾਂ ਸੱਜਾਦ ਤੇਰੇ ਹੌਸਲੇ ਤੋਂ। ਸੱਜਾਦ ਦੇ ਸਾਹਮਣੇ ਕੁੱਤਾ ਬਕਵਾਸ ਕਰਕੇ ਦਈ, ਉਹ ਜ਼ੈਨਬ ਕਿਹੜੀ? ਸੁਬਹਾਨ ਅੱਲਾ, ਸੁਬਹਾਨ ਅੱਲਾ, ਉਹ ਜ਼ੈਨਬ ਕਿਹੜੀ ਏ? ਯਾਦ ਨੋ ਜਿਹੜੀ ਜ਼ੈਫਾ ਦੇ ਪਿੱਛੋਂ ਖੜੀ ਏ, ਇਹ ਕਮੀਨਾ ਦਾ ਅੱਗੂ ਹਟ ਜਾ, ਮੇਰੇ ਦਰਬਾਰ ਵਿੱਚ ਪਰਦੇ ਦੀ ਲੋੜ ਕੋਈ ਨਹੀਂ। ਬੀਬੀ ਆਦੀ ਮੈਂ ਨਾ ਹਟਦੀ, ਇਹ ਆਦਾ ਮੈਂ ਜ਼ੁਲਮ ਕਰੇ ਸਾਂ, ਕਰੋੜ ਸਲਾਮ ਮਲਕ ਜ਼ੰਜਬਾਰ ਨੂੰ। ਬੀਬੀ ਆਦਿਨ ਅੱਗੇ ਕਿਹੜਾ ਰਹੇਗੀ? ਤੂੰ ਜ਼ੁਲਮ ਅਜ਼ਮਾ, ਮੈਂ ਮੁਹੱਬਤ ਅਜ਼ਮੈਨੀਆ। ਹੱਥ ਰੁੱਝੇ ਹੋਏ, ਇਸ ਤਾਜ਼ੀਆਂ ਨੇ ਮਾਰਨੇ ਸ਼ੁਰੂ ਕੀਤੇ, ਖੂਨ ਜ਼ਮੀਨ 'ਤੇ ਆਉਣਾ ਸ਼ੁਰੂ ਹੋਇਆ। ਬੀਬੀ ਆਦੀ ਮੇਰਾ ਲਾਏ ਉਹ ਹੱਥ ਹਨ ਜਿਨ੍ਹਾਂ ਨਾਲ ਮੈਂ ਹੁਸੈਨ 'ਚ ਆਇਆ, ਇਹ ਉਹ ਹੱਥ ਹੈ ਜਿਨ੍ਹਾਂ ਨਾਲ ਮੈਂ ਝੂਲਾ ਝੂਲੈਂਦੀ ਰਹੀ ਹਾਂ। ਕੰਢ ਪਿੱਛੋਂ ਆਵਾਜ਼ ਆਈ, ਅੰਮਾ ਹਟ ਜਾ, ਤੂੰ ਜ਼ਖਮੀ ਹੋ ਗਈ ਹੈ। ਔਖੀ ਰੱਸੀ 'ਚੋਂ ਗਰਦਨ ਫੇਰ ਕੇ ਆਦੀ, ਹੌਲੇ ਬੋਲ, ਅੱਗੂ ਲੋਕ ਸ਼ਰਾਬ ਪੀ। ਸੁਬਹਾਨ ਅੱਲਾ, ਸੁਬਹਾਨ ਅੱਲਾ, ਖੈਰਾਤ ਮਿਲ ਗਈ, ਬਸ ਮੈਂ ਇੱਥਾਂ ਹੀ ਵਹਿਣ ਕਰਾਂ। ਦੁਆ ਮੰਗੀ ਕਰੋ, ਇਨਸ਼ਾਅੱਲਾ ਵਸਦੇ ਵੇਲੇ ਦਾ ਲੱਗਦਾ ਉਜੜੇ ਵਕਤ 'ਚ ਨਾ ਮਿਲੇ। ਇਸੇ ਸ਼ਾਮ ਵਿੱਚ ਮੇਰੀ ਸਹਿਣ ਦੀ ਨੁਕਰਾਣੀ, ਜਿਸ ਦਾ ਨਾਮ ਹੈ ਹਿੰਦਾ, ਇਹ ਆਪਣੇ ਮਹੱਲ ਸੋਨੇ ਦੇ ਪਲੰਗ 'ਤੇ ਬੇਚੈਨ ਹੈ। ਇਸ ਦੀ ਨੁਕਰਾਣੀ ਜਿਸ ਦਾ ਨਾਮ ਹੈ ਉਤਬਾ, ਆਦਿ ਮੈਂ ਜਿਹੜੀ ਪਿਛਲੀ ਰਾਤ ਗੁਜ਼ਰੀ, ਡਰਾਕਲੇ ਖਵਾਬ ਡਿੱਠੇ ਨੇ, ਇਹ ਜਿਹੜੇ ਐਲਾਨ ਹੋਏ ਨੇ, ਜੋ ਬਾਗੀ ਆ ਗਏ, ਤੂੰ ਵੰਜ ਦੇਖਾ ਉਹ ਕੈਸੇ। ਇਹ ਟੁਰਨ ਲੱਗੇ ਤੇ ਹਿੰਦਾ ਫਿਰ ਬੁਲਾਇਆ, ਉਤਬਾ ਨਜ਼ਦੀਕ ਆਈ, ਅਜੇ ਤੇਰੀ ਮਿੰਨਤ ਕਰੇਨੀ ਆ, ਤੂੰ ਉਹਨਾਂ ਦਾ ਤਮਾਸ਼ਾ ਨਾ ਦੇਖੇ। ਆਦਿ ਕਿਉਂ? ਆਦਿ ਜਦੋਂ ਵਸਦਾ ਮਦੀਨਾ ਹਾਈ ਨਾ, ਤੇ ਸੈਣ ਮੈਨੂੰ ਸਿਹਤ ਲੈ ਦਿੱਤੀ ਆਈ, ਤੇ ਜਦੋਂ ਮੈਂ ਟੁਰਨ ਲੱਗੀ ਆ, ਇਸ ਆਲੀ ਆਖਾਈ ਹਿੰਦਾ ਤੈਨੂੰ ਵੱਡੇ ਬਖਤ ਲੱਗ ਸੇ, ਤੂੰ ਨਾ ਮੇਰੀ ਮਿੰਨਤ ਕਰਕੇ ਆਖਾਈ, ਤੇਰੇ ਸ਼ਹਿਰ 'ਚ ਕੋਈ ਉਹ ਜਿਹੇ ਕੈਦੀ ਆਵੇ ਜਿਨ੍ਹਾਂ ਦਾ ਸਿਵਾਏ ਅੱਲਾਹ ਤੋਂ ਹੋਰ ਕੋਈ ਨਾ ਹੋਵੇ, ਉਹਨਾਂ ਦਾ ਤਮਾਸ਼ਾ ਨਾ ਦੇਖੇ। ਆਦਿ ਠੀਕ ਹੈ, ਉਤਬਾ ਟੁਰਦੀ ਹੋਈ ਆਈ, ਇਸ ਡਿੱਠਾ 17 ਸਰ ਸਾਂਗਾਂ 'ਤੇ, ਇੱਕ ਸਰ ਘੋੜੇ ਦੀ ਗਰਦਨ ਨਾਲ, ਇੱਕ ਬੱਚੀ ਹੈ ਜਿਹਦੇ ਕੰਨਾਂ 'ਚੋਂ ਰੱਤ ਪਈ ਵਾਂਦੀ ਏ, ਪਿਓ ਪੁੱਤਰ ਇਕੱਠੇ ਕਹਿਦੀ ਹੈ, ਪਿਓ ਰੱਤ ਵਧਰ ਆਉਂਦਾ ਹੈ, ਇੱਕ ਸਾਰੇ ਜਿਸਦਾ ਧੜ ਕੋਈ ਨਹੀਂ, ਪੜ੍ਹਦਾ ਕੁਰਾਨ ਹੈ, ਕੁਰਾਨ ਸੁਣਦੀ ਰਹੀ ਬੈਠੀ ਰਹੀ। ਕਾਫੀ ਟਾਈਮ ਦੇ ਬਾਅਦ ਵਾਪਸ ਵੱਲੀ ਅਤੇ ਰੋਂਦੀ ਹੋਈ ਵੱਲੀ, ਹਿੰਦਾ ਦੀ ਕੈਂ ਰੁਆਈ, ਮੈਂ ਮਲਕੇ ਸਾਮਾ ਕੈਂ ਤਕਲੀਫ ਦਿੱਤੀ ਹੋਈ, ਮੈਂ ਬਦਲਾ ਗਿਣਵਾ ਦੇਣੀ, ਆਦਿ ਕਿਸ ਤੋਂ ਗਿਣਸੇ ਜਿਸ ਮੈਨੂੰ ਰੁਆਏ, ਉਹ ਰਾਤ ਵਧਾ ਰੋਣਾ ਰੋਣਾ ਵੇ ਤਿੰਜ ਰੋਵੇ ਜਿਵੇਂ ਬੰਦੇ ਜਨਾਜ਼ਿਆਂ ਤੇ ਰੋਂਦੇ, ਆਦਿ ਜਿਸ ਮੈਨੂੰ ਰੁਆਏ ਆ ਪਾਣੀ ਨਹੀਂ ਰਾਤ ਵਧਾ ਰੋਣਾ। ਹਿੰਦਾ ਦੀ ਐ ਤੈਂ ਦੇਰ ਬਹੁ ਲਾਈ, ਆਦਿ ਕੇ ਦਸਾਵਾਂ ਮੈਂ ਦੇਖਾਂ, ਇੱਕ ਕਾਰੀ ਏ ਜਿਹੜਾ ਸੋਹਣਾ ਕੁਰਾ। ਹਿੰਦਾ ਦੀ ਕਢਾਈ ਮੇਰੇ ਨਾਲ ਮਦੀਨੇ ਆਵੇ, ਮੇਰੇ ਪੀਰ ਹੁਸੈਨ ਲਾ ਕੁਰਾਨ ਸੁਣੇ ਜਿਵੇਂ ਮੇਰੇ ਪੀਰ ਪੜ੍ਹਦੇ ਲੈਣ, ਕੋਈ ਨਹੀਂ ਪੜ੍ਹਦਾ ਉਤਬਾ ਦੀਂਦਾ, ਜਿੱਦਾਂ ਮੈਂ ਸੁਣਾਈਆਂ ਉਹ ਤੇਰੇ ਪੀਰ ਤੋਂ ਮੰਜ਼ਲ ਵਧਾਈਆਂ। ਹਿੰਦਾ ਦੀਏ ਵੱਧ ਨਾ ਆਖੇ, ਮੈਂ ਤੇਰੇ ਨਾਲ ਸਖ਼ਤ ਕਲਾਮੀ ਕਰੇ, ਸਾਡੀ ਬੇਸ਼ੱਕ ਕਤਲ ਕਰਾ,
ਜਿੱਦਾਂ ਮੈਂ ਸੁਣਾਇਆ ਉਹ ਤੇਰੇ ਪੀਰ ਤੋਂ ਮੰਜ਼ਲ ਵਧਾਈਆਂ ਨੇ ਇਹਨਾਂ ਦੀ ਉਹ ਕਿਵੇਂ ਉਤਬਾ ਦੇ ਤੇਰੇ ਪੀਰ ਪੜਦੇ ਹੋ ਸਨ ਮਸਨਾ ਤੇ ਬਹਿ ਕੇ ਮੁਸੱਲੇ ਤੇ ਬਹਿ ਕੇ ਆਦਿ ਜਿੱਦਾਂ ਮੈਂ ਸੁਣਾਇਆ ਉਹਦਾ ਧੜ ਕੋਈ ਨਹੀਂ ਸਰ ਨੇਜ਼ੇ ਤੇ ਸਵਾਰ ਜਦੋਂ ਵੇਣ ਨੂੰ ਰਾਹ ਨਹੀਂ ਮਿਲਦਾ ਆਦਿਏ ਪੜ ਕੁਰਾਨ ਬਦਮਾਸ਼ਾ ਮੈਂ ਪੂਰੇ ਮਜਮੇ ਦਾ ਦਾਖ ਕਰਾਂ ਸਾਰੇ ਕੁਰਲਾਵੋ ਸਾਰੇ ਮੁਕਾਣੇ ਸਮਲੋ ਮਿੰਬਰ ਮੁਰਸ਼ਦਾ ਦੇ ਨੂੰ ਦੇਵਾਂ ਰੋਣ ਵਾਲੇ ਲੋਕ ਆਦਿ ਜਿੱਦਾਂ ਮੈਂ ਸੁਣਾਈਆਂ ਉਹਦਾ ਧੜ ਕੋਈ ਨਹੀਂ ਸਰ ਨੇਜ਼ੇ ਤੇ ਸਵਾਰ ਜਿੱਦਾਂ ਭੀੜ ਵੱਧਦੀ ਹੈ ਭੇਣ ਸਾਂਗ ਹਲਣੀਏ ਆਦੀਏ ਚੁੱਪ ਨ ਕਰ ਪੜ ਕੁਰਾਨ ਲੋਗਾ ਦਿਲ ਬਾਗੀ ਦੀ ਬੈ ਸਦਕੇ ਉਹ ਵੰਨਾ ਹਿੰਦਾ ਦੀ ਮੈਦਾ ਹਾਲ ਲਹਿ ਗਏ ਮੈਂ ਉਹ ਕੈਦੀ ਦੇਖਣਾ ਚਾਹੁੰਦੀਆਂ ਹੁਣ ਗੱਲਾਂ ਔਖੀਆਂ ਜਿਤਨਾ ਜਲਦੀ ਹੋ ਸਕਦਾ ਤੂੰ ਨੌਕਰ ਕੋਲ ਵੰਨ ਨੌਕਰ ਵੰਜੇ ਯਜ਼ੀਦ ਕੋਲ ਉਹਨੂੰ ਇਤਲਾ ਦੇ ਜੋ ਤੇਰੀ ਬੀਵੀ ਆਦੀ ਹੈ ਮੈਂ ਕੈਦੀ ਦੇਖਣੇ ਲੋ ਉਤਬਾ ਭਜਦੀ ਹੋਈ ਨੌਕਰ ਕੋਲ ਆਈ ਨੌਕਰ ਟੁਰਦੋਇਆ ਯਜ਼ੀਦ ਕੋਲ ਆਏ ਇਤਲਾ ਦਿੱਤੀ ਹੈ ਤੇਰੀ ਬੀਵੀ ਆਦੀ ਮੈਂ ਕੈਦੀ ਦੇਖਣੇ ਲੋ ਇਹ ਕਮੀਨਾ ਦਵਾ ਜਲਦੀ ਕਰੋ ਬਾਜ਼ਾਰ ਬੰਦ ਕਰੋ ਨੌਕਰਾਂ ਦਾ ਕਿਉਂ ਬਿਗੈਰਾ ਤਾਦਾ ਮੇਰੀ ਗੈਰਤ ਦਾ ਮਸਲਾ ਹੈ ਜਿਹੜੇ ਚੁੱਪ ਕਰ ਗਏ ਉਹ ਸ਼ਾਮ ਦਾ ਬਦਮਾਸ਼ਾ ਦਾ ਮੇਰੀ ਗੈਰਤ ਦਾ ਮਸਲਾ ਹੈ ਰੋਂਦੇ ਤਾਂ ਵਧਿਆ ਜਿਹੜੀ ਕੁਰਾਨ ਪੜ੍ਹਾਉਂਦੀ ਰਹੀ ਉਹਦੇ ਹੱਥ ਰੁੰਝੇ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਇੰਤਜ਼ਾਰ ਮੁਕਾਵਾਂ ਪਰਦੇ ਦਾ ਮੁਕੰਮਲ ਇੰਤਜ਼ਾਮ ਹੋਇਆ ਕਿਤਾਬ ਦਾ ਨਾਂ ਮਦੀਨਾ ਸੇ ਮਦੀਨਾ ਤੱਕ ਉਹ ਲਿਖਦੇ ਨੇ ਹਿੰਦਾ ਦੇ ਮਹਿਲ ਤੋਂ ਲੈ ਕੇ ਦਰਬਾਰ ਤੱਕ ਕੀਮਤੀ ਕਲੀਨ ਵਿਛਾਏ ਗਏ ਹਾਏ ਗਰੀਬੀ ਕਹਿਣਾ ਤਾਂ ਲੱਗ ਗਈਆਂ ਤੁਸਾਂ ਰੋ ਪਿਓ ਤੁਹਾਡੀਆਂ ਵਸਦੀਆਂ ਅੱਗਾਂ ਦੀ ਕਦਰ ਕਰੇ ਨੇ ਹੋਇਆ ਇੰਜਾ ਗਾਂਬਾਨੀ ਡੱਕੀ ਤੇ ਲੱਗੀਆਂ ਕਹਿਣਾ ਤਾਂ ਹਰੀਰ ਦੀਆਂ ਮਿੱਟੀ ਤਿਆ ਕੇ ਬਹਿ ਗਈਆਂ ਭੈਣਾ ਵੱਡਾ ਮਾਂ ਸਾਹਿਬ ਮੈਂ ਕਿਹੜਾ ਪੜਾਂ ਹਿੰਦਾ ਜ਼ੇਵਰ ਪਾਏ ਜਿਨ੍ਹਾਂ ਨੂੰ ਮਿਲਣ ਟੁਰੀ ਉਹਨਾਂ ਦੇ ਲੋਹੇ ਦੇ ਜ਼ੇਵਰ ਹਿੰਦਾ ਸਰ ਤੇ ਉਹ ਚਾਦਰ ਲਈਏ ਜਿਹਦੇ ਵਿੱਚ ਸੋਨੇ ਦੀਆਂ ਤਾਰਾਂ ਕਨੀਜ਼ਾਂ ਗੁਰਸੀ ਜਾਈ ਕਨੀਜ਼ਾਂ ਦੇ ਦਰਮਿਆਨ ਤੁਰੀਏ ਮਲਕ ਸ਼ਾਮ ਉੱਥਾਂ ਆਈਏ ਜਿੱਥਾਂ ਮੌਲਾ ਸਜਾਦ ਰਾਤ ਬੈਠੇ ਰੋਂਦੇ ਹਨ ਕੋਲਾ ਕਿਆ ਦੀਏ ਬਿਮਾਰ ਮੈਦਾ ਸਲਾਮ ਹੋਈ ਸਈਆ ਦਾਦਾ ਹਿੰਦਾ ਮੈਡੇ ਸਲਾਮ ਹੋਈ ਗੱਲਾਂ ਔਖੀਆਂ ਨੇ ਹਿੰਦਾ ਦੀਏ ਤੂੰ ਬਿਮਾਰ ਵੀ ਹੈ ਕੈਦੀ ਵੀ ਹੈ ਕਹਿ ਦੋ ਕਿ ਮੇਰੇ ਸ਼ਹਿਰ ਚ ਆਇਆ ਮੈਂ ਮਲਕਾ ਸ਼ਾਮਾ ਕੈਦੀ ਜ਼ਰੂਰਤ ਮੰਨੋ ਦਿਲ ਕੁਝ ਮੰਗ ਮੈਂ ਦੇਵਾਂ ਹਾਏ ਗੁਰਬਤ ਨੁਕਰਾਣੀ ਪਿਆਦੀ ਕੁਝ ਮੰਗ ਮੈਂ ਦੇਵਾਂ ਸਈਆ ਦਾਦਾ ਕੈਸੇ ਦੀ ਲੋੜ ਨਹੀਂ ਜ਼ਮਾਨਾ ਸਾਡੇ ਬੂਹੇ ਤੂੰ ਮੰਗਦਾ ਜੇ ਫੜ ਸਕਦੀ ਇੱਕ ਦਫਾ ਸਲਾਮ ਵਤ ਵਲਾ ਇਸ ਇਲਾਕੇ ਵਾਲਿਓ ਹਿੰਦਾ ਦੇ ਸਲਾਮ ਵਧਦੀ ਆਏ ਬਿਮਾਰ ਦੇ ਰਾਤ ਵਧਦੀ ਆਇਓ ਹਿੰਦਾ ਦੀਏ ਮੈਂ ਸਲਾਮ ਕਰੇ ਲੀਆਂ ਤੁਹਾਡੀ ਰਾਤ ਵਧਦੀ ਹੈ ਸਈਆ ਦਾਦਾ ਸਲਾਮਾਂ ਦੀ ਮੋੜ ਲਾਈ ਜਿਹੜੀ ਮੁੰਦਰੀ ਪਾਈ ਵਧੀ ਹੈ ਮੇਰੇ ਪਿਓ ਮਜ਼ਲੂਮ ਦੀ ਏ ਆਦੀਏ ਰਾਤ ਨਾ ਰੋ ਮੈਂ ਲਹਾ ਦਿੰਦੀਆਂ ਸਈਆ ਦਾਦਾ ਕੱਲੀ ਮੁੰਦਰੀ ਨਾਈ ਦੇ ਨਾਲ ਲੰਘੇ ਲਿਆ ਅੱਲਾਮਾਨ ਅੱਲਾਮਾਨ ਜਿਹਨੂੰ ਯਾਰੀ ਵਾਲੀ ਰਾਤ ਮੇਰੀਆਂ ਮਾਵਾਂ ਗੁਲੇਂਦੀਆਂ ਰਹੀਆਂ ਲੱਭਦੀ ਨਾਈ ਹੁਣ ਅਗਲੀਆਂ ਗੱਲਾਂ ਔਖੀਆਂ ਰਾਮ ਦਿਆਣੇ ਵਾਲੇ ਉਹ ਮੇਰੀ ਪਿੰਨੀ ਹੋਈ ਖੈਰਾਤ ਇਹਨਾਂ ਦੀ ਬਿਮਾਰ ਕਿੱਥਾਂ ਲੁੱਟ ਪਈ ਗਈ ਸਈਆ ਦਾਦਾ ਘਰ ਬਲਾ ਆਦਿ ਕਹਿੰਦੇ ਨਾਲ ਲੜਿਓ ਬਿਮਾਰਾ ਦਾ ਯਜ਼ੀਦ ਨਾਲ ਇਹਨਾਂ ਦੀ ਦੱਸਾਂ ਯਜ਼ੀਦ ਦੀ ਫੌਜ ਕਿਤਨੀ ਆਈ ਬਿਮਾਰਾ ਦਾ 9 ਲੱਖ ਆਦਿ ਤੁਹਾਡੀ ਕਿਤਨੀ ਆਈ ਦਰਦਾਂ ਦਾ ਕੁਰਾਨ ਆਦਾ 72
ਹਾਏ ਮੈਂ ਮਰ ਵਲਾ ਜਦਾਂ 72 ਦਾ ਨਾਮ ਆਏ ਹਿੰਨਾ ਤੋਂ ਕੁਰਸੀ ਛੁੱਟ ਗਈ ਹੈ ਆਦੀ 72 ਤੇ 9 ਲੱਖ ਦਾ ਮੁਕਾਬਲਾ ਨਹੀਂ ਜੁੜਦਾ ਸੈਯਦਾ ਦਾ ਨਰਵਾ ਸਾਡਾ ਜਰਨੈਲਾ ਜਿੰਨੇ ਲੱਖਾਂ ਤੇ ਤਾਕ ਨਹੀਂ ਪਾਉਂਦੀ ਆਦੀ ਜਿਹੜਾ ਐਡਾ ਤਾਕਤਵਰ ਵਤ ਕੋਸ ਕਿਉਂ ਵੀ ਹੈ ਸੈਯਦਾ ਦਾ ਨਰਵਾ ਉਹਨੂੰ ਵੇਣ ਫਿਰਾ ਦੀ ਚੁੱਪ ਖਾ ਸੁਬਹਾਨ ਅੱਲਾਹ ਸੁਬਹਾਨ ਅੱਲਾਹ ਆਖਰੀ ਵੈਣ ਹੁਣ ਇਹਦਾ ਨੁਕਰਾਣੀ ਨੱਕ ਹੈ ਕੁਰਸੀ ਚਾ ਦੁਆ ਮੰਗੀ ਕਰੋ ਬੰਦਾ ਵਸਦਾ ਹੋਵੇ ਦਵਾਰ ਜੀ ਵਸਦੇ ਵੇਲੇ ਢੇਰ ਇੱਜ਼ਤ ਮਿਲੇ ਢੇਰ ਪਿਆਰ ਮਿਲੇ ਅੱਲਾ ਨਾ ਕਰੇ ਉਹ ਬੰਦਾ ਉੱਜੜ ਵੰਜੇ ਉਜੜੇ ਵਕਤ ਚ ਵਾ ਜ਼ੁਲਮ ਜ਼ਿਆਦਾ ਹੋਵੇ ਹਰ ਬੰਦਾ ਜਾਣਦਾ ਵਸਦੇ ਵੇਲੇ ਦਾ ਇੱਕ ਇੱਕ ਲੰਮਾ ਯਾਦ ਆਉਂਦਾ ਕਿਹੜਾ ਮਸਾ ਪੜਾ ਤੇ ਸ਼ੀਆ ਰੋਵੇ ਜਦਾ ਹਿੰਦਾ ਮਰੀ ਸੈਣ ਵਾਲੇ ਪਾਸੇ ਟੁਰੀਏ ਮਿੰਬਰ ਦੀ ਕਸਮ ਆਲੀਆ ਚਿਹਰਾ ਛੁਪਾਉਣਾ ਸ਼ੁਰੂ ਕੀਤਾ ਬੀਬੀਆ ਦੀ ਨਾ ਦੱਸਾ ਉਹ ਮਿਲਣ ਪਈ ਆਉਂਦੀ ਹੈ ਜਿਹੜੀ ਮੇਰੇ ਬਰਤਨ ਧੋਂਦੀ ਅਮੀਰ ਬੰਦਾ ਜਿੱਦੀ ਹਾਏ ਨੀ ਨਿਕਲੀ ਨਾ ਦੱਸਾ ਉਹ ਮਿਲਣ ਪਈ ਆਉਂਦੀ ਹੈ ਜਿਹੜੀ ਮੇਰੇ ਘਰ ਝਾੜੂ ਦਿੰਦੀ ਰਹੀ ਉਹ ਜਿਹੜੇ ਹਲਕੇ ਤੇ ਮਾਤਮੀ ਉਹ ਤੁਹਾਨੂੰ ਮਾਤਮ ਦੀ ਦਾਵਾ ਦੇਣਾ ਇਹਦਾ ਕੋਲ ਆ ਕੇ ਕੁਰਸੀ ਤੇ ਬਹਿ ਗਏ ਬਈ ਸਿਕੰਦਰ ਜੀ ਜਿਹੜੀ ਨੁਕਰਾਣੀ ਆਈ ਉਹ ਕੁਰਸੀ ਤੇ ਜਿਹੜੀ ਪਰਦੇ ਦੇ ਦਰਸ ਦਿੰਦੀ ਰਹੀ ਉਹ ਮਿੱਟੀ ਤੇ ਇਹਦਾ ਪਹਿਲਾ ਸਵਾਲ ਕਰਕੇ ਆਦੀ ਕਹਿ ਦੇਣਾ ਬੋਲ ਤੇਰਾ ਕਿਹੜਾ ਵਤਨ ਹੈ ਬੀਬੀ ਆਦੀ ਮਦੀਨਾ ਮੁਹੰਮਦ ਆਦੀ ਵੱਡਾ ਸਾਰਾ ਸ਼ਹਿਰ ਮਹੱਲਾ ਕਿਹੜੇ ਬੀਬੀ ਆਦੇ ਬਨੋ ਹਾਸਿਮ ਆਦੀ ਦੱਸਾ ਕਿਹੜੀ ਜਾਤ ਘਰ ਰਹੀ ਬੀਬੀ ਆਦੀ ਜਦਾਂ ਦੀ ਗਿਰਦਾ ਟਾਈਮ ਹੋਵੇ ਮੇਰੇ ਨਾਨੇ ਦੇ ਰੋਜ਼ੇ ਦੀ ਛਾ ਮੇਰੇ ਘਰ ਆਉਂਦੀ ਹੈ ਹਿੰਦਾ ਦੀ ਦੱਸਾ ਹੁਸੈਨ ਨੂੰ ਜਾਣਦੀ ਬੀਬੀਆ ਦੀ 70 ਕਦਮ ਦੀ ਵੇਥਾਈ ਸਰ ਤੇ ਕੁਰਾਨ ਜਾਗਿਆ ਦੀ ਰਹੀਆਂ ਨਮਾਰ ਮੇਰਾ ਤਸਾ ਫਿਰਾ ਹੁਣ ਇਹਦਾ ਆਪਣਾ ਮੂੰਹ ਅਲੀਆ ਦੇ ਕੰਨਾ ਲਾਏ ਹੌਲੀ ਹੌਲੀ ਆਦੀ ਦੱਸਾ ਬੀਬੀ ਜ਼ੈਨਬ ਨੂੰ ਜਾਣਦੀ ਬੀਬੀ ਆਦੀ ਮੈਨੂੰ ਸੁਣਾਣ ਵਾ ਜ਼ੈਨਬ ਮਈਆ ਵਾ ਪੁੱਤਰਾ ਮੋਈ ਮਈਆ ਹਿੰਦਾ ਦੇ ਜੇ ਤੂੰ ਜ਼ੈਨਬ ਏ ਇੱਕ ਹੀ ਗੱਲ ਦਾ ਜਵਾਬ ਦੇ ਕਿੱਥੇ ਅੱਜ ਕੱਲ੍ਹ ਗੱਲ ਵਸਦਾ ਏ ਸ਼ਹਿਰ ਦਾ ਲਾ ਮੋਢਾ ਸਾਏ ਮੈਂ ਵਾਂਝ ਪੁੱਛ ਮਾਤਮ ਦਾ ਪੁਰਸਾ ਦੇਵੋ ਯਾਰ ਪੜਾਂ ਜਾਂ ਛੋੜ ਦੇਵਾਂ ਬੋਲੋ ਪੂਰਾ ਮਜਮਾ ਬੋਲੇ ਪੜਾਂ ਜਾਂ ਛੋੜ ਦੇਵਾਂ ਜਿਹੜੇ ਹਲਕੇ ਦੇ ਮਾਤਮੀ ਇੱਕ ਵਾਰੀ ਹੱਥਾਂ ਦੀ ਜ਼ਿਆਰਤ ਕਰਾਓ ਜਿਹੜੇ ਹਲਕੇ 'ਚ ਖੜ ਕੇ ਮਾਤਮ ਕਰਦੇ ਹੋ ਹੱਥ ਖੜੇ ਕਰੋ ਇਹ ਹੱਥ ਚੱਲਣ ਜ਼ਰੀਏ ਹੁਸੈਨ ਨਾਲ ਮਾਸੋ ਵੇਲ ਤੁਹਾਨੂੰ ਆਲੀਆ ਦੀ ਲੁੱਟੀ ਚਾਦਰ ਦਾ ਵਸਤਾ ਹੈ ਸਰ ਤੇ ਬੁਰਸਾ ਡੇਵਣਾ ਹੈ ਹਿੰਦਾ ਦੀ ਜੇ ਤੂੰ ਜ਼ੈਨਬ ਹੈ ਇੱਕ ਹੀ ਗੱਲ ਦਾ ਜਵਾਬ ਦੇ ਉਹ ਫਿਰਾ ਕਿਨ ਕੀ ਆਈ ਜਿਹਨੂੰ ਵੇੜੇ ਤੁਰਨਾ ਸਿਖਾਉਂਦੀ ਰਹੀ ਬੀਬੀਆ ਦੀ ਨਾ ਰੁਆ ਮੇਰੇ ਮੁੱਖ ਗਏ ਮਾਣ ਬਿਰਾਵਾਂ ਦੇ ਜਦਾਂ ਸ਼ਾਮ ਵਰੀ ਆ ਗਈ ਮੇਰੀ ਚਾਦਰ ਲੈ ਨਹੀਂ ਨਹੀਂ ਹੱਕ ਤਾਂ ਬਣਦਾ ਮਿੰਬਰ ਛੋੜ ਦੇਵਾਂ ਹੱਕ ਬਣਦਾ ਮਿੰਬਰ ਛੋੜ ਦੇਵਾਂ ਲੇਕਿਨ ਜਿਸ ਵਹਿਣ ਵਾਸਤੇ ਚੰਨਾ ਮੈਂ ਮਿਹਨਤ ਕਰ ਆਇਆ ਜਦਾਂ ਹਿੰਦਾਂ ਨੂੰ ਭੁੱਖ ਲੱਗਾ ਹੈ ਜੋ ਅਲੀ ਦੀਦੀ ਹੈ ਤੇ ਉੱਜੜ ਕੇ ਬਾਜ਼ਾਰ ਆ ਗਈ ਹਲਕੇ ਦੇ ਮਾਤਮੀ ਨਾਲ ਮੇਰੀ ਗੱਲ ਹਿੰਦਾ ਸਰ ਤੂੰ ਚਾਦਰ ਲਾਹੀਏ ਉੱਥਾ ਹੀ ਹੈ ਜਿੱਥਾਂ ਕਮੀ ਨਾ ਸ਼ਰਾਬ ਜਦੇ ਇਸ ਕੁੱਤੇ ਦੀ ਨਿਗਾਹ ਹਿੰਦਾ ਦੇ ਪਈਏ ਇਹਦੇ ਹੱਥੋਂ ਸ਼ਰਾਬ ਡਹਿ ਗਏ ਆਦਾ ਸਰ ਤੇ ਬੁਰਕਾ ਲੈ ਤੂੰ ਮੇਰੀ ਗੈਰਤ ਕਮੀਨੇ ਦੇ ਪਾਸ ਦੇ ਕਿਆ ਦੀ ਭਾਲਾ ਮਾਤੇ ਬੁਰਕਿਆਂ ਨੂੰ ਮੇਰੀ ਸੈਣ ਬਜ਼ਾ ਰੇਤ ਆ ਗਈ